ਜੀ ਵੈਲਕਮ ਹੈ ਸਾਡੇ ਚੈਨਲ ਪੀਟੀਈ ਟ੍ਰੇਨਰ ਤੇ ਅੱਜ ਕਾਫੀ ਦਿਨਾਂ ਬਾਅਦ ਆਏ ਅਸੀਂ ਅੱਜ ਜੋ ਸਾਡਾ ਟੌਪਿਕ ਹੈ ਦੈਟਸ ਰੀਡਿੰਗ ਮੋਡਿਊਲ ਫਸਟ ਆਫ ਆਲ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ ਚੈਨਲ ਨੂੰ ਲਾਈਕ ਕਰੋ ਵੀਡੀਓਜ਼ ਨੂੰ ਜੇ ਤੁਹਾਨੂੰ ਪਸੰਦ ਆਉਂਦੀ ਹੈ ਕਮੈਂਟ ਕਰੋ ਜੇ ਤੁਹਾਨੂੰ ਕੋਈ ਡਾਊਟ ਹੈ ਸੋ ਅੱਜ ਅਸੀਂ ਜੋ ਵੀਡੀਓ ਲੈ ਕੇ ਆਏ ਹਾਂ ਦੈਟਸ ਔਨ ਰੀਡਿੰਗ ਮੋਡਿਊਲ ਮੇਨ ਕਾਰਨ ਜੋ ਕੀ ਸੀ ਇਸ ਵੀਡੀਓ ਨੂੰ ਲੈ ਕੇ ਆਉਣ ਦਾ ਜਾਂ ਅੱਜ ਵਾਲੀ ਇਸ ਵੀਡੀਓ ਨੂੰ ਬਿਕੋਜ਼ ਅਸੀਂ ਸਿੱਧਾ ਸ਼ੁਰੂ ਵੀ ਕਰ ਸਕਦੇ ਸੀ ਪਾਰਟਸ ਨੂੰ ਐਕਸਪਲੇਨ ਕਰਨ ਵਾਸਤੇ बट नहीं क्योंकि बहुत सारे स्टूडेंट्स का डाउट रहते कि रीडिंग मोड्यूल च मार्क्स कैमें होंगे या रीडिंग मोड्यूल सब बहुत औखा लगते मार्क्स नहीं आने ये साड़ी कमजोरी है सो उस चीज़ों बिकॉज असी उस चीज़ को अंडरस्टैंड नहीं करते कि असी मार्क्स कैमें लेने हैं सो अज ये वीडियो असी दसांगे एक्सप्लेन करेंगे कि असी मार्क्स कैमें लेने किस तरह असी मार्क्स ले सकते हैं साढ़े रीडिंग मोड्यूल चो और इसलिए फस्ट ऑफ ऑल जो मैं जो सारे पी टी ई दे कुछ कुछ पार्ट्स है जिवें कुछ स्पीकिंग दे पार्ट्स कुछ राइटिंग दे या लिसनिंग दे रीडिंग दे खुद दे पार्ट्स सारे नोट डाउन कर रहे हैं जिन्हां दे मार्क्स साढ़े रीडिंग मोड्यूल च जाणगे सो इन्हां दे मार्क्स जो रीडिंग मोड्यूल च जाणे देखांगे किहड़ा इंपोर्टेंट आ किहड़ा इंपोर्ट किस ते असीं ज़्यादा फोकस करना है सो इस चीज़ां बारे गल करांगे सो वीडियो अज्ज शुरू करते हैं कि किस तरह असीं एक्सप्लेन करना है या किस तरह असी मार्क्स लेने साडे रीडिंग मोड्यूल चों बिकॉज बहुत सारे स्टूडेंट्स इन्हू एक कमजोरी समझ के बैठ जाते बट नहीं असी इस चों भी बहुत वधिया मार्क्स ले सकते हैं सो फस्ट गल करूँगा मैं रीड अलाउड की यह पार्ट है जो ये स्पीकिंग मोड्यूल का स्पीकिंग मोड्यूल का पार्ट है रीड अलाउड सो इंपोर्टेंट बहुत आ ये मार्क्स जो साडे रीडिंग मोड्यूल इन्हू इंपोर्टेंट पार्ट असी कह सकते हैं इसनों कि इंपोर्टेंट है बहुत ज़्यादा सैकेंड समराइज रिटन टैक्स राइटिंग का पार्ट है सो मार्क्स तो जुड़ते हैं बट थोड़ा जहा मैं थोड़ा इंपोर्टेंट बारे दस रहा कि इंपोर्टेंट केड़ी केड़ी है या किस पर असी ज़्यादा फोकस करना है नैक्सट है फिलिंग द ब्लैंक्स रीडिंग और राइटिंग ये ड्रॉप डाउन वाले फिलिंग द ब्लैंक्स है काफ़ी इंपोर्टेंट है ये भी असी मेन जो साडा फोकस इस पर भी रहेगा यह तो पार्ट है जो रीडिंग दे इस इन्हों असी इग्नोर कर सकते हैं बिकॉज बहुत ज़्यादा इन्हों की प्रियोरिटी नहीं है रीडिंग या कह सकते हैं हाँ इंपोर्टेंट तो है बट असी इन्हों इग्नोर कर सकते बिकॉज ये इन्ने मार्क्स नहीं क्योंकि जे इन्होंने दो मार्क्स साढ़े जाते भी है तो साढ़े को दूसरे पार्ट्स पे है जिहड़े मार्क्स सानू दवा सकते हैं और किस तरह थोड़ा मैं दसूँगा रीओर्डर पैराग्राफ मच इंपोर्टेंट ये भी बहुत ज़्यादा इंपोर्टेंट है मार्क्स कैसे लेने हैं कैसे एक्सप्लेन करने या किस तरह असी इस डाउट्स खत्म करें कि रीओर्डर कैसे करें उसकी वीडियो है वह भी आज भी बहुत छेती हाईलाइट करैक्ट समरी लिसनिंग का पार्ट है इस सानू एक लैक्चर सुनाया जाऊगा उस लैक्चर सानू ऑप्शन दिए जाएंगे चार या फोर या थ्री तो उन्होंने एक ऑप्शन होगा यानी कि एक समरी होगी उस लैक्चर की उस करैक्ट करनी है दैट इज हाईलाइट इनकरैक्ट समरी इनकरैक्ट समरी इस जो एक सानू समरी दी होगी लैक्चर बोलिया जाऊगा उस समरी बहुत सारे वर्ड्स जो है रोंग हो गए तो असी उसू क्लिक करना यानी कि उन्होंने हाईलाइट करना कि यह वर्ड इस रोंग ने सो इसी हाईलाइट इनकरैक्ट समरी दैट इज नैक्सट अप फिल इन ब्लैंक्स रीडिंग पार्ट जो रीडिंग का है फिल इन द ब्लैंक्स ये भी इंपोर्टेंट आ फस्ट ऑफ ऑल गल करेंगे मार्क्स की कि मार्क्स कैसे लेने असी मार्क्स किस तरह ले जाएंगे किहड़े पार्ट से ज़्यादा फोकस करिए सो दैट ये साडा फस्ट पार्ट जिते असी बहुत ज़्यादा फोकस मैं ये चीज़ तो मैं बार बार दोहराना कि स्पीकिंग मोड्यूल का हर पार्ट बहुत इंपोर्टेंट है इसलिए स्पीकिंग मोड्यूल चो मार्क्स अगर असी ले लैने तो साडा ओवरऑल स्कोर आ बहुत हाई चल जूगा एटोमैटिकली बिकॉज स्पीकिंग मोड्यूल हर एक नूं अपने मार्क्स दिंदा सैकेंड इज समराइज रिटन टैक्स ये थोड़ी टिप्स ट्रिक्स दसिया हुई है वीडियो मिल जूगी थोड़ी यूट्यूब पर देखो जाके कैसे करना है बहुत वधिया मार्क्स सानूं मिल जाएंगे फुल एंड फुल मार्क्स मिलेंगे इस चीज़ की गरंटी है नैक्सट फिल इन ब्लैंक्स राइटिंग एंड रीडिंग वाला ड्रॉप एंड डाउन इस की होंगे कि जो ब्लैंक ब्लैंक के नाल सानू एक एरो होंदा सी एरो ते क्लिक करते तो सानू चार ऑप्शन मिलते हैं चारों चो एक ऑप्शन राइट होंगे दैट इज मल्टीपल चॉइस मल्टीपल आंसर बहुत सारे चार ऑप्शन दिए होंगे एक तो ज़्यादा राइट होंगे मीनस कि एक तो ज़्यादा सही होंगे उस असं क्लिक करने होंगे यानी कि सिलेक्ट करने होंगे नैक्सट है मल्टीपल चॉइस सिंगल आंसर सो ये कुछ पार्ट्स ने थोड़ा मैं एक्सप्लेन कर चुके हैं कि कौन किस तरह पार्ट है हूँ गल करिए कि इंपोर्टेंट कि देखो मैं तो थोड़ा एक क्लीयर चीज़ कर लेना कि दीज टू पार्ट्स नोट पे तुम अगर मीनस कि इन्ना से ज़्यादा फोकस ना करो अगर तुम मार्क्स मैं तो चलो यही गल कि हर एक पार्ट का अपना महत्व है जो असी फुल मार्क्स लेने तो सू हर एक पार्ट को तरीके करना होगा बट कई बार एवें होंगे कि टाइम की शॉर्टेज हो जाए
ਜਾਂ ਥੋੜਾ ਜਿਹਾ ਸਾਨੂੰ ਇਹ ਹੋਵੇ ਕਿ ਅਸੀਂ ਫਿਲ ਇਨ ਦਾ ਬਲੈਂਕਸ ਰੀਡ ਐਂਡ ਡਾਊਨ ਜਾਂ ਰੀਓਰਡਰ ਔਰ ਫਿਲ ਇਨ ਬਲੈਂਕਸ ਇਕੱਲੇ ਰੀਡਿੰਗ ਵਾਲੇ ਇਹਨਾਂ 'ਤੇ ਜ਼ਿਆਦਾ ਟਾਈਮ ਅਸੀਂ ਮਤਲਬ ਕਰਨਾ ਸਪੈਂਡ ਕਿ ਹਾਂ ਇਹਨਾਂ ਨੂੰ ਧਿਆਨ ਨਾਲ ਕਰਨਾ ਹੈ ਤਾਂ ਫਿਰ ਅਸੀਂ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਜਾਂ ਬਹੁਤ ਛੇਤੀ ਛੇਤੀ ਅਸੀਂ ਕੋਈ ਵੀ ਆਪਸ਼ਨ 'ਤੇ ਕਲਿੱਕ ਕਰਕੇ ਅੱਗੇ ਵੱਧ ਸਕਦੇ ਹਾਂ ਬਟ ਅਗਰ ਅਸੀਂ ਮਾਰਕਸ ਲੈਣਾ ਤਾਂ ਫਿਰ ਤਾਂ ਸਾਨੂੰ ਇਹਨਾਂ ਚੀਜ਼ਾਂ 'ਤੇ ਵੀ ਧਿਆਨ ਰੱਖਣਾ ਪਊਗਾ ਵੈਸੇ ਤਾਂ ਇੰਪੋਰਟੈਂਟ ਸਾਰੀ ਬਟ ਮੈਂ ਮੇਨ ਗੱਲ ਕਰ ਰਿਹਾ ਕਿ ਕਿਸ ਤਰ੍ਹਾਂ ਅਸੀਂ ਰੀਡਿੰਗ 'ਚੋਂ ਗੁੱਡ ਮਾਰਕਸ ਲੈ ਸਕਦੇ ਹਾਂ ਦੇਖੋ ਇਹ ਸਾਨੂੰ ਸਾਨੂੰ ਵਧੀਆ ਕਰਨਾ ਪਊਗਾ ਕਿਸੇ ਵੀ ਤਰ੍ਹਾਂ ਔਰ ਸੈਕਿੰਡ ਪਾਰਟ ਸਮਰਾਈਜ਼ ਰਿਟਨ ਟੈਕਸਟ ਰਿਟਨ ਟੈਕਸਟ ਅਸੀਂ ਵਧੀਆ ਤਰੀਕੇ ਨਾਲ ਉੱਚੋਂ ਜੋ ਵਰਡਸ ਚੱਕਾਂਗੇ ਵਰਡਸ ਸੈਂਟੈਂਸ ਚੱਕਾਂਗੇ ਇਹ ਚੀਜ਼ ਇਹ ਹੋਣਗੇ ਬਾਅਦ ਫਸਟ ਆਫ ਆਲ ਸਾਡਾ ਜੋ ਰੀਡਿੰਗ ਮੋਡਿਊਲ ਆ ਸ਼ੁਰੂ ਹੋਈ ਇਸ ਤੋਂ ਹੁੰਦਾ ਹੈ ਪ੍ਰੈਕਟਿਸ ਵੀ ਇਸ ਤੋਂ ਹੁੰਦੀ ਆ ਕਈ ਵਾਰ ਐਵੇਂ ਹੋ ਜਾਂਦਾ ਪੇਪਰ 'ਚ ਫਿਲ ਇਨ ਦਾ ਬਲੈਂਕਸ ਪਹਿਲਾਂ ਆ ਜਾਂਦੇ ਆ ਇਹ ਬਾਅਦ 'ਚ ਆਉਂਦੇ ਆ ਬਟ ਜੋ ਪ੍ਰੈਕਟਿਸ ਅਸੀਂ ਕਰਦੇ ਹਾਂ ਉਸ 'ਚ ਸਾਨੂੰ ਇਹ ਚੀਜ਼ਾਂ ਪਹਿਲਾਂ ਦੇਖਣ ਨੂੰ ਮਿਲਦੀਆਂ ਸੋ ਇਸ ਚੀਜ਼ ਦੀ ਪ੍ਰੈਕਟਿਸ ਕਰੋ ਪ੍ਰੈਕਟਿਸ ਕਰਨ ਨਾਲ ਹੀ ਆਉਣਗੇ ਵੀਡੀਓ ਜ਼ਰੂਰ ਆਊਗੀ ਕਿਵੇਂ ਕਰਨੇ ਆ ਉਸ ਬਾਰੇ ਅਸੀਂ ਨੈਕਸਟ ਗੱਲ ਕਰਾਂਗੇ ਪਹਿਲਾਂ ਅਸੀਂ ਮਾਰਕਸ ਦੇਖ ਲਈ ਕਿ ਰੀਡਿੰਗ ਮੋਡਿਊਲ 'ਚ ਮਾਰਕਸ ਲੈਣੇ ਕਿਵੇਂ ਦੀ ਔਡਰ ਪੈਰਾਗ੍ਰਾਫ ਮਚ ਇੰਪੋਰਟੈਂਟ ਹੁਣ ਮੈਂ ਮਾਰਕਸ ਦੱਸਦਾ ਕਿ ਮਾਰਕਸ ਅਸੀਂ ਕਿਵੇਂ ਲੈਣੇ ਦੇਖੋ ਮਾਰਕਸ ਲੈਣੇ ਅਸੀਂ ਅਗਰ ਤਾਂ ਰੀਓਡਰ ਪੈਰਾਗ੍ਰਾਫ ਆ ਅਸੀਂ 2x4 ਕਿ ਅਸੀਂ 4 ਤੋਂ 2 ਮਾਰਕਸ ਲੈ ਲੈਂਦੇ ਹਾਂ ਸਾਡੇ ਕੋਲ 2 ਤੋਂ 3 ਆਉਂਦੇ ਹੁੰਦੇ ਆ ਇਹ ਪੇਪਰ 'ਚ ਤਾਂ ਬਹੁਤ ਵਧੀਆ ਗੱਲ ਆ ਹਰ ਇੱਕ 'ਚੋਂ ਮੇਨ ਜੋ ਅਗਰ ਮੰਨ ਲਓ ਸਾਡੇ ਮਾਰਕਸ ਇਸ 'ਚੋਂ ਸਾਨੂੰ ਮਾਰਕਸ ਨਹੀਂ ਮਿਲਦੇ ਜਾਂ ਸਾਡੇ ਕੋਲ ਇਹ ਸਹੀ ਨਹੀਂ ਹੁੰਦਾ ਤਾਂ ਫਿਰ ਉੱਥੇ ਜੋ ਅਸੀਂ ਫੋਕਸ ਕਿਸ ਚੀਜ਼ 'ਤੇ ਕਰਾਂਗੇ ਇਸ ਚੀਜ਼ 'ਤੇ ਫਿਰ ਅਸੀਂ ਇੱਥੋਂ ਸਾਨੂੰ ਸਾਡੀਆਂ ਮਿਸਟੇਕਸ ਅਵੋਇਡ ਕਰਨੀਆਂ ਪੈਣਗੀਆਂ ਸਾਨੂੰ ਮਾਰਕਸ ਲੈਣੇ ਪੈਣਗੇ 5 or 6 ਬਿਕੋਜ਼ ਇਹ ਜੋ ਹਾਈਲਾਈਟ ਇਨਕਰੈਕਟ ਆ ਇਹ 5 ਜਾਂ 6 ਆਉਂਦੇ ਹੁੰਦੇ ਆ ਇੱਕ ਸਮਰੀ 'ਚ 5-6 ਵਰਡ ਗਲਤ ਹੁੰਦੇ ਆ ਤਾਂ ਫਿਰ ਉਹ ਸਾਨੂੰ ਸਾਰੇ ਦੇਖ ਧਿਆਨ ਨਾਲ ਸੁਣ ਕੇ ਸਾਰੇ ਦੇ ਸਾਰੇ ਹਾਈਲਾਈਟ ਕਰਨੇ ਪੈਣਗੇ ਇਸ 'ਚ ਵੀ ਫਿਰ ਸਾਨੂੰ ਮਾਰਕਸ ਲੈਣੇ ਪੈਣਗੇ 3 or 4 ਬਿਕੋਜ਼ ਇੰਪੋਰਟੈਂਟ ਆ ਸਾਡਾ ਫਿਰ ਇਹ ਨਹੀਂ ਸਹੀ ਹੋਇਆ ਤਾਂ ਫਿਰ ਇੱਥੋਂ ਮਾਰਕਸ ਸਾਨੂੰ ਲੈਣੇ ਪੈਣਗੇ ਸੋ ਜੇ ਤੁਹਾਨੂੰ ਤੁਹਾਨੂੰ ਲੱਗਦਾ ਕਿ ਤੁਹਾਡਾ ਵੀਕ ਪੁਆਇੰਟ ਇਹ ਆ ਤਾਂ ਫਿਰ ਆਪਣਾ ਸਟਰੋਂਗ ਪੁਆਇੰਟ ਇਹਨੂੰ ਬਣਾ ਲਓ ਜੇ ਤੁਹਾਨੂੰ ਲੱਗਦਾ ਹੈ ਕਿ ਸਾਡਾ ਵੀਕ ਪੁਆਇੰਟ ਇਹ ਆ ਤਾਂ ਫਿਰ ਸਟਰੋਂਗ ਪੁਆਇੰਟ ਇਹਨੂੰ ਬਣਾ ਲਓ ਤੁਸੀਂ ਆਪਣਾ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਸਾਡਾ ਵੀਕ ਪੁਆਇੰਟ ਸਪੀਕਿੰਗ 'ਚ ਅਸੀਂ ਰੀਡ ਅਲਾਊਡ ਸਹੀ ਨਹੀਂ ਕਰ ਪਾਉਂਦੇ ਤਾਂ ਫਿਰ ਫਿਰ ਤੁਹਾਨੂੰ ਇਹਨਾਂ ਨੂੰ ਇਹ 'ਚ ਵੀ ਗੁੱਡ ਮਾਰਕਸ ਲੈਣੇ ਪੈਣਗੇ ਇਸ 'ਚੋਂ ਵੀ ਗੁੱਡ ਮਾਰਕਸ ਲੈਣੇ ਪੈਣਗੇ ਫਿਰ ਰੀਓਡਰ 'ਚੋਂ ਵੀ ਸਾਨੂੰ 3x4 ਲੈਣੇ ਪੈਣਗੇ ਅਗਰ ਸਾਡੀ ਸਪੀਕਿੰਗ 'ਚ ਪ੍ਰੋਬਲਮ ਆ ਸੋ ਅੱਜ ਜੋ ਮੇਨ ਅਸੀਂ ਕਹਿ ਰਹੇ ਹਾਂ ਕਿ ਮੇਨ ਸਾਡਾ ਫੋਕਸ ਕਿਸ ਚੀਜ਼ 'ਤੇ ਹੋਣਾ ਮੈਂ ਤੁਹਾਨੂੰ ਮੇਨ ਚੀਜ਼ ਦੱਸ ਦਿੰਦਾ ਇੱਕ ਹਾਈਲਾਈਟ ਲਾਸਟ ਸਹੀ ਦੱਸ ਦਿੰਦਾ ਕਿ ਮੇਨ ਅਸੀਂ ਕਿਸੇ ਫੋਕਸ ਰੀਡ ਅਲਾਊਟ ਰੀਓਡਰ ਪੈਰਾਗ੍ਰਾਫਸ ਫਿਲ ਇਨ ਦਾ ਬਲੈਂਕਸ ਔਰ ਫਿਲ ਇਨ ਦਾ ਬਲੈਂਕਸ ਇਹ ਵਾਲੇ ਇਹ ਤਾਂ ਦੇਖੋ ਅਗਰ ਅਸੀਂ ਸਹੀ ਹੋਣਗੇ ਨਾ ਬਹੁਤ ਬਹੁਤ ਸੌਖੇ ਆ ਇਹ ਤੁਹਾਨੂੰ ਸਹੀ ਹੋਣਗੇ ਤਾਂ ਸਾਨੂੰ ਸਾਡੇ ਲਿਸਨਿੰਗ 'ਚ ਵੀ ਸਕੋਰ ਹਾਈ ਜਾਊਗਾ ਫਿਰ ਰੀਡਿੰਗ 'ਚ ਵੀ ਹਾਈ ਜਾਣਾ ਹੀ ਜਾਣਾ ਕੋਈ ਸ਼ੱਕ ਹੈ ਹੀ ਨਹੀਂ ਸੋ ਮੇਨ ਫੋਕਸ ਅਸੀਂ ਰੱਖਣਾ ਹੈ ਰੀਡ ਅਲਾਊਟ ਰੀਡ ਰੀਓਡਰ ਪੈਰਾਗ੍ਰਾਫ ਫਿਲ ਇਨ ਦਾ ਬਲੈਂਕਸ ਰੀਡਿੰਗ ਐਂਡ ਰਾਈਟਿੰਗ ਫਿਲ ਇਨ ਦਾ ਬਲੈਂਕਸ ਕਲਰ ਰੀਡਿੰਗ ਔਰ ਅਗਰ ਤੁਹਾਨੂੰ ਲੱਗਦਾ ਕਿ ਸਾਡੇ ਮਾਰਕਸ ਇਸ 'ਚੋਂ ਕੱਟੇ ਜਾਂਦੇ ਜਾਂ ਅਸੀਂ ਇਹ ਚੀਜ਼ਾਂ ਨਹੀਂ ਬੋਲ ਪਾਏ ਤਾਂ ਫਿਰ ਤੁਹਾਨੂੰ ਇਸ ਚੀਜ਼ ਨੂੰ ਸਟਰੋਂਗ ਕਰਨਾ ਪਊਗਾ ਰੀਓਡਰ ਪੈਰਾਗ੍ਰਾਫ 'ਚ ਸਾਨੂੰ 3 ਮਤਲਬ ਮੀਨਸ ਕਿ ਅਸੀਂ ਇੱਕ ਅੱਧੀ ਮਿਸਟੇਕ ਸਾਡੀ ਚੱਲ ਸਕਦੀ ਹੈ ਇੱਕ ਤੋਂ ਜ਼ਿਆਦਾ ਨਹੀਂ ਇੱਥੇ ਵੀ ਸਾਡੀ ਇੱਕ ਅੱਧੀ ਮਿਸਟੇਕ ਚੱਲ ਸਕਦੀ ਹੈ ਬਟ ਕਈ ਵਾਰ ਐਂ ਹੁੰਦਾ ਕਿ ਥੋੜ੍ਹਾ ਬਹੁਤਾ ਗਲਤੀ ਹੋ ਜਾਂਦੀ ਹਾਂ 2 mistakes ਅਸੀਂ ਕਰ ਲੈਂਦੇ ਤਾਂ ਵੀ ਸਾਨੂੰ ਕੋਈ ਘਬਰਾਉਣ ਦੀ ਗੱਲ ਨਹੀਂ ਕਿ ਹਾਂ ਕੋਈ ਨਹੀਂ ਨਹੀਂ ਬਟ ਅਸੀਂ ਚਾਹੁੰਦੇ ਹਾਂ ਕਿ ਕੋਈ ਮਿਸਟੇਕ ਨਾ ਹੋਵੇ ਸੋ ਇਸ ਕਰਕੇ ਰੀਓਡਰ ਪੈਰਾਗ੍ਰਾਫ ਦੀ ਟਿਪਸ ਐਂਡ ਟ੍ਰਿਕਸ ਦੀ ਵੀਡੀਓਜ਼ ਆਊਗੀ ਉਸ ਤੋਂ ਪਹਿਲਾਂ ਅਸੀਂ ਇਹਨਾਂ ਦੋਵਾਂ ਨੂੰ ਐਕਸਪਲੇਨ ਕਰਾਂਗੇ ਕਿ ਮਲਟੀਪਲ ਚੋਇਸ ਮਲਟੀਪਲ ਆਂਸਰ ਕਿਵੇਂ ਕਰਨੇ ਆ ਮਲਟੀਪਲ ਚੋਇਸ ਸਿੰਗਲ ਆਂਸਰ ਕਿਵੇਂ ਕਰਨੇ ਫਿਲ ਇਨ ਦਾ ਬਲੈਂਕਸ ਕਿਵੇਂ ਕਰਾਂਗੇ ਉਹਦੇ 'ਚ ਰੂਲਸ ਨੇ ਕੁਛ ਰੂਲਸ ਦੱਸਾਂਗੇ ਤੁਹਾਨੂੰ ਕੁਛ ਹੋਰ ਵੀ ਗੱਲਾਂ ਦੱਸਾਂਗੇ ਕਿ ਇਹ ਕਿਵੇਂ ਕੀਤੇ ਜਾਣਗੇ ਫਿਲ ਇਨ ਦਾ ਬਲੈਂਕਸ ਰੀਡਿੰਗ ਵਾਲੇ ਕਿਵੇਂ ਕੀਤੇ ਜਾਣਗੇ ਇਹਨਾਂ ਦੀ ਤਾਂ ਫਿਰ ਸਿੰਪਲ ਹੀ ਟ੍ਰਿਕ ਆ ਉਹ ਤਾਂ ਫਿਰ ਤੁਹਾਨੂੰ ਦੱਸ ਹੀ ਦਊਂਗੇ ਨੈਕਸਟ ਜਦੋਂ ਅਸੀਂ ਲਿਸਨਿੰਗ ਮੋਡਿਊਲ 'ਤੇ ਜਾਵਾਂਗੇ ਪਰ ਅੱਜ ਹੁਣ ਜੋ ਗੱਲ ਕਰ ਰਹੇ ਹਾਂ ਅਸੀਂ ਸਿਰਫ ਰੀਡਿੰਗ ਮੋਡਿਊਲ 'ਤੇ ਹੀ ਰਹਾਂਗੇ ਸੋ ਇੰਪੋਰਟੈਂਟ ਪਾਰਟ ਤੁਹਾਨੂੰ ਮੈਂ ਪਹਿਲਾਂ ਵੀ ਚੱਲ ਦੱਸ ਚੁੱਕਿਆ ਕਿ ਰੀਡ ਅਲਾਊਟ ਰੀਓਡਰ ਪੈਰਾਗ੍ਰਾਫ ਫਿਲ ਇਨ ਦਾ ਬਲੈਂਕਸ ਰਾਈਟਿੰਗ ਐਂਡ ਰੀਡਿੰਗ ਫਿਲ ਇਨ ਦਾ ਬਲੈਂਕਸ ਰੀਡਿੰਗ ਵਾਲੇ ਇਹਦੇ ਤਾਂ ਤੁਸੀਂ ਸਹੀ ਕਰੋਗੇ ਤਾਂ ਰਾਈਟਿੰਗ 'ਚ ਪਲੱਸ ਔਰ ਰੀਡਿੰਗ 'ਚ ਪਲੱਸ ਇਹ ਦੋਵਾਂ 'ਚ ਜਾਣਗੇ ਸੋ ਇਸ 'ਚ ਤਾਂ ਸਿਰਫ ਅਸੀਂ ਕੁਛ ਐਡ ਕਰਨਾ ਹੀ ਨਹੀਂ ਮੈਂ ਤੁਹਾਨੂੰ ਦੱਸ ਚੁੱਕਿਆ ਪਹਿਲਾਂ ਵੀਡੀਓ 'ਚ ਕਿ ਅਸੀਂ ਟ੍ਰਿਕ ਯੂਜ਼ ਕਰਨੀ ਹੈ ਫੁੱਲ ਔਨ ਫੁੱਲ ਮਾਰਕਸ ਮਿਲਣਗੇ ਇਹ ਗਰੰਟੀ ਹੈ ਅਗਰ ਤੁਸੀਂ ਉਹ ਟ੍ਰਿਕ ਯੂਜ਼ ਕਰਦੇ ਹੋ ਸੋ ਅੱਜ ਜੋ ਅੱਜ ਦੀ ਵੀਡੀਓ ਸੀ ਇਹਦੇ 'ਚ ਇਹੀ ਸੀ ਕਿ ਕਿਸ ਪਾਰਟਸ 'ਤੇ ਅਸੀਂ ਜ਼ਿਆਦਾ ਫੋਕਸ ਕਰੀਏ ਜੋ ਸਾਡੇ ਰੀਡਿੰਗ ਮੋਡਿਊਲਸ 'ਚ ਨੰਬਰ ਵਨ ਬਹੁਤ ਸਾਰੇ ਸਟੂਡੈਂਟਸ ਸੋ ਫਿਲ ਇਨ ਦਾ ਬਲੈਂਕਸ ਮਲਟੀਪਲ ਚੋਇਸ ਮਲਟੀਪਲ ਆਂਸਰ ਮੇਨ ਹੁਣ ਜੋ ਅਸੀਂ ਨੈਕਸਟ ਗੱਲ ਟੋਪ ਵੀਡੀਓ 'ਚ ਗੱਲ ਕਰਾਂਗੇ ਉਹ ਇਹ 2 ਪੋਰਸ਼ਨ ਹੋਣਗੇ ਉਸ ਤੋਂ ਬਾਅਦ ਰੀਓਡਰ ਪੈਰਾਗ੍ਰਾਫ ਦੀ ਤਾਂ ਫਿਰ ਇੱਕ ਅਲੱਗ ਵੀਡੀਓ ਬਹੁਤ ਤੁਹਾਨੂੰ ਥੋੜ੍ਹਾ ਜਿਹਾ ਡੀਪਲੀ ਐਕਸਪਲੇਨ ਕਰਾਂਗੇ ਬਿਕੋਜ਼ ਬਹੁਤ ਸਾਰੇ ਸਟੂਡੈਂਟਸ ਦੀ ਮੇਨ ਪ੍ਰੋਬਲਮ ਇਹੀ ਹੈ ਫਿਲ ਇਨ ਦਾ ਬਲੈਂਕਸ ਇਹਨਾਂ ਦੇ ਕੁਛ ਰੂਲਸ ਨੇ ਮੈਂ ਪਹਿਲੇ ਵੀ ਦੱਸਿਆ ਉਹ ਕਰਾਂਗੇ ਐਕਸਪਲੇਨ ਮੇਨ ਸੀ ਜੋ ਅੱਜ ਦੀ ਵੀਡੀਓ ਇਹੀ ਸੀ ਕਿ ਰੀਡਿੰਗ ਮੋਡਿਊਲ ਨੂੰ ਅਗਰ ਅਸੀਂ ਹਾਈ ਜੋ ਮਾਰਕਸ ਲੈਣੇ ਉਹ ਕਿਵੇਂ ਲਵਾਂਗੇ
किस पार्ट ते ज्यादा फोकस करना है किस ते नहीं करना। सो अज दी वीडियो च यही सी। सो प्लीज कीप वाचिंग पीटीई ट्रेनर, लाइक सब्सक्राइब जरूर करो। जे कोई डाउट है थोनू ता कमेंट सेक्शन च कमेंट करो, डिस्क्रिप्शन च मेरा नंबर है, इंस्टा आईडी है, जो थोनू कोई उत्थे प्रॉब्लम दा डीएम तुसी उत्थे कर सकदे हो। सो कीप वाचिंग पीटीई ट्रेनर, सत श्री अकाल।